हूँ जो खबर सामने आई है वो आम आदमी पार्टी के नाल संबंधी है। आम आदमी पार्टी के स्पोक्स परसन ने सतवीर सिंह उन्हां वल्लों जो है हुण ऐलान कर दिता गया आम आदमी पार्टी नूं छड्डण दा। तमाम पंजाब दी सियासी पार्टियां दे वल्लों जो है उह लगातार जोर अजमाइश की जा रही है ते लगातार लोकां नूं जो है उह लालच भी दित्ते जा रहे ने। इसी दे नाल जेकर गल कीती जावे पार्टियां दे विकास नूं लैके तां तमाम जो राजनीतिक नेता ने उह लगातार दल बदल भी कर रहे ने, परंतु हुण जो खबर सामने आई है उह आम आदमी पार्टी के नाल संबंधी है। आम आदमी पार्टी के स्पोक्स परसन ने सतवीर सिंह उन्हां वल्लों जो है हुण ऐलान कर दिता गया आम आदमी पार्टी नूं छड्डण दा। साडे नाल फोन लाइन के उत्ते भी उही मौजूद ने, सब तो पहला उन्हां दा स्वागत करांगे ते उन्हां तों पुछांगे कि आखिर की कारण रहे ने वो आम आदमी पार्टी नूं छड्डण जा रहे ने, क्योंकि लगातार देखा जा रहा है कि आम आदमी पार्टी के वल्लों भी पंजाब की जनता नाल कई वादे किए गए सन, परंतु उन्होंने अजिहे वादियां दे विच की खामी नजर आई कि उन्होंने पार्टी नूं छड्डण दा जो है वह फैसला कर लिया। सर बहुत बहुत स्वागत है तुहाडा निरपक्ष पोस्ट ते। थैंक यू सो मच जी। देखो सब तो मैं उन्होंने गल क्लियर कर रहा कि मेरा पार्टी को छड़ने का इरादा जो है वो पार्टी की नीतियों को लेकर है जी। उसका मतलब ये नहीं कि मैं कोई राजनीतिक पार्टी ज्वाइन करनी है, मेरी पोलिटिकल पार्टी जाना है, मेरी पोलिटिकल प्लेटफॉर्म को यूज कर रहा है, वो मतलब नहीं हैगा। ये मेरा मेन मकसद है कि पंजाब के एक लोग जो वोट पा गया तो उन्होंने सारी पार्टियां की सच्चाई का पता होना चाहिए जी। अकाली ते कांग्रेस ने तकरीबन पंजाब ते राज कीता ते उहनां वाले लोकां नूं तकरीबन की कमियां ने, की अपना फायदे ने, की नुकसान ने सारा पता है जी। जिहड़ी वक्री पार्टी च बन के आम आदमी पार्टी असीं वी 2013 दसंबर च मैं पार्टी ज्वाइन कीती सीगी ते असीं नवीं क्रांति ते नवें इनकलाब दे नाम ते पार्टियां जुड़े सीगे जी। अज हालात पैदा हो गए ते अज हालात ये हो गए कि आम आदमी पार्टी झाते गई ते उहदी अकाली कांग्रेस वी जिहड़ी हैगी है कांग्रेस वाली पार्टी लगे वध पई है। अपने खर्चा करके बिना किसी कोई लालच तो बिना किसी लोभ तो बिना किसी सोच या पोजिशन तो आम आदमी पार्टी एक संघर्षी लोग जो जुड़े थे जी पर जो हालात दिल्ली मॉडल की गल जो पता
जी जी सतवीर जी तुसी अस्तीफा देने की गल की कि थोड़ी किसी पंजाब की जो समुची लीडरशिप है आप दी चाहे हरपाल चीमा जी हों भगवंत मान जी हों चाहे मीत थेर जी हों अमन अरोड़ा कि थोड़ी उन्होंने भी कोई गलबात हुई है इस संबंधी कि मैं छड़न जा रहा हूँ उन्होंने वालों कोई समझाया गया हो कुछ कि चलो हाले 2022 विधानसभा चोणा ने थोड़ा बने रहना चाहिए पार्टी के नाल की कोई अजिही गलबात हुई थोड़ी उन्होंने जी खुलासा नहीं किया जी
जी ਜਿਹਨੇ ਮਗਰ ਮਗਰ ਭੱਜੇ ਫਿਰਦੇ ਆ ਜੀ ਅੱਜ ਤੱਕ ਉਹ ਛੱਡ ਕੇ ਆਪਣਾ ਕਿਸਾਨੀ ਨਾਲ ਵੀ ਖੜੇ ਸੀਗੇ ਪਾਰਟੀ ਨਾਲ ਵੀ ਖੜੇ ਸੀਗੇ ਉਹ ਤੋਂ ਬਾਅਦ ਵੀ ਜੋ ਹਾਲਾਤ ਵਾਲੰਟੀਅਰ ਦੇ ਪੈਦਾ ਹੋਏ ਉਹਦੇ ਵਿੱਚ ਵੀ ਦੇਖਿਆ ਹੋਣਾ ਤੇ ਕੌਰ ਸਾਹਿਬ ਵੀ 300 ਬੰਦਾ ਵਾਲੰਟੀਅਰ ਛੱਡਿਆ ਉਹ ਵੀ ਜਿਹੜੇ 2013 ਤੋਂ ਮਿਹਨਤ ਕਰਦੇ ਰਹੇ ਰਹਿ ਗਏ ਵਿਆਹ ਕੇ ਉਹਨਾਂ ਨੂੰ ਹੱਥਾਂ 'ਚ ਆ ਰਿਹਾ ਵੇਲ ਦੀ ਬਜਾਏ ਉਹਨਾਂ ਨੂੰ ਅੱਡਾ ਕਰ ਦਿੱਤਾ ਕਰਦੇ ਜਾ ਕੇ ਸੋਚਦੇ ਜੀ ਇਹ ਜਿਹੜੇ ਚੀਜ਼ਾਂ ਹੈਗੀਆਂ ਨੇ ਕਿਸੇ ਪਾਰਟੀ ਨੂੰ ਘੜਾਰ ਵੱਲ ਲੈ ਕੇ ਜਾ ਰਹੀਆਂ ਨੇ ਇਹਦਾ ਸਿਰਫ ਨਤੀਜਾ ਇਹਦਾ ਕਾਰਨ ਇੱਕੋ ਹੀ ਹੈ ਕਿਉਂਕਿ ਜਿਹੜਾ ਦਿੱਲੀ ਤੋਂ ਇੱਕੋ ਕਾਲਾ ਕੱਚਾ ਗੈਂਗ ਆਇਆ ਉਹ ਕਹਿ ਕੇ ਜਿਹਨੂੰ ਫੋਲੋਇੰਗ ਸੁਣਦਾ ਨਹੀਂ ਜਿਸ ਤੋਂ ਕੋਈ ਸ਼ਿਕਾਇਤ ਲੈ ਕੇ ਜਾਂਦਾ ਤੇ ਉਹਦੇ ਖਿਲਾਫ ਕਾਰਵਾਈ ਹੋਣੀ ਸ਼ੁਰੂ ਹੋ ਜਾਂਦੀ ਹੈ ਉਹ ਮੇਰੀ ਬਹੁਤ ਕੋਸ਼ਿਸ਼ਾਂ ਤੋਂ ਬਾਅਦ ਤੇ ਅੱਜ ਆਖਿਰ ਤੇ ਮੈਂ ਕਹਿੰਦਾ ਕਿ ਪੰਜਾਬੀ ਹੋਣ ਦੇ ਨਾਤੇ ਇੱਕ ਗੈਰਤਮੰਦ ਪੰਜਾਬੀ ਹੋਣ ਦੇ ਨਾਤੇ ਬੜਾ ਬਲ ਗਿਆ ਤੇ ਇਹ ਅਦਾ ਕੀਤਾ ਕਿ ਮੈਂ ਇੱਕ ਬਗਾਵਤ ਕੀਤੀ ਉਹ ਕਾਲਾ ਕੱਚਾ ਗੈਂਗ ਦੇ ਨਾਲ ਜਿਹੜਾ ਫੇਰ ਇੱਕ ਵਾਰੀ ਪੰਜਾਬ ਨੂੰ ਲੁੱਟਣ ਵਾਸਤੇ ਖੜਾ ਸਤਵੀਰ ਜੀ ਇੱਥੇ ਇੱਕ ਕੁਐਸਚਨ ਮੰਨਦਾ ਹੈ ਕਿ ਜਿਵੇਂ ਹੁਣ ਤੁਸੀਂ ਲਗਾਤਾਰ ਜ਼ਿਕਰ ਕੀਤਾ ਕਿ ਮੈਂ ਕਿਸਾਨੀ ਅੰਦੋਲਨ ਦੇ ਨਾਲ ਜੁੜਿਆ ਹੋਇਆ ਤੇ ਮੈਂ ਕਿਸਾਨੀ ਅੰਦੋਲਨ ਦੇ ਨਾਲ ਹੀ ਜੁੜਿਆ ਰਵਾਂਗਾ ਇਸ ਕਰਕੇ ਚਾਹੇ ਹੋ ਸਕੇ ਮੈਂ ਆਮ ਆਦਮੀ ਪਾਰਟੀ ਤੋਂ ਜੋ ਰਿਜ਼ਾਈਨ ਕਰ ਰਿਹਾ ਪਰੰਤੂ ਕਿਤੇ ਐ ਤਾਂ ਨਹੀਂ ਹੈ ਕਿ ਜਿਵੇਂ ਗੁਰਨਾਮ ਸਿੰਘ ਚੜੂਨੀ ਵੱਲੋਂ ਲਗਾਤਾਰ ਸਿਆਸੀ ਬਿਆਨ ਦਿੱਤੇ ਜਾ ਰਹੇ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਿਸਾਨ ਵੀ ਇੱਕ ਪਾਰਟੀ ਬਣਾ ਕੇ ਖੜਨ ਤਾਂ ਕੀ ਤੁਸੀਂ ਉਸ ਦੇ ਵਿੱਚ ਉਮੀਦਵਾਰ ਵਜੋਂ ਹੋ ਸਕਦੇ ਹੋ ਜੇ ਤੁਹਾਨੂੰ ਮੌਕਾ ਮਿਲਦਾ ਹੈ ਜਾਂ ਫਿਰ ਤੁਸੀਂ ਲੜਨਾ ਹੀ ਨਹੀਂ ਹੈ ਦੇਖੋ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਕਿ ਮੇਰਾ ਵੋਟਰ ਆਈਡੀ ਕਾਰਡ ਚੰਡੀਗੜ੍ਹ ਦਾ ਹੈ ਜੀ ਪੰਜਾਬ ਦਾ ਮੇਰੀ ਉਮੀਦਵਾਰੀ ਦਾ ਕੋਈ ਦਾਅਵਾ ਨਹੀਂ ਹੈ ਨੰਬਰ 1 ਨੰਬਰ 2 ਚਦੋਂੇ ਗਾਲ ਨੂੰ ਲੈ ਕੇ ਮੇਰੀਆਂ ਕਈ ਸਟੇਟਮੈਂਟ ਮੈਂ ਪਹਿਲਾਂ ਹੀ ਪਾਈਆਂ ਕਿ ਕੋਈ ਵੀ ਕਿਸਾਨ ਦੇ ਸਾਡੀ ਜੱਥੇਬੰਦੀਆਂ ਨੇ 32 ਜੱਥੇਬੰਦੇ ਨੇ ਪੰਜਾਬ ਦੇ ਨੇ ਪਹਿਲੇ ਐਲਾਨ ਕਰਤਾ ਕਿ ਅਸੀਂ ਰਾਜਨੀਤੀ ਵਿੱਚ ਨਹੀਂ ਜਾਵਾਂਗੇ ਅਸੀਂ ਕੋਈ ਇਲੈਕਸ਼ਨ ਨਹੀਂ ਲੜਾਂਗੇ ਅਸੀਂ ਮੈਂ ਵੀ ਉਹਨਾਂ ਦੀ ਗੱਲ ਤੇ ਫੁੱਲ ਚੜਾਉਣਾ ਤੇ ਮੈਂ ਵੀ ਚਦੋਂੇ ਗਾਲ ਸਾਹਿਬ ਦੇ ਖਿਲਾਫ ਕਿਵੇਂ ਚਦੋਂ ਲੜ ਸਕਿਆ ਜੀ जी सतवीर जी एक आखिरी क्वेश्चन थोड़ी पंजाब दी जनता नु आखिरी अपील की है मेरी पंजाब दी जनता नु एको अपील है कि बड़ी छेती जिवें आम आदमी पार्टी दे दिल्ली मॉडल नु एक्सपोज भी करूंगा ओदा मुख कारण ए ए नहीं है कि मैं आम आदमी पार्टी छड रहा ता मैनू भंडना है ओदा मुख कारण ए है कि पंजाब दी जनता नु कंपैरिजन करन नु मिले जी बराबरी करन नु मिले भी हां दो पार्टियां ने देखियां होईयां ने ते तीसरी पार्टी जिहड़ी इक ਆਪਣਾ ਮਾਡਲ ਪੇਸ਼ ਕਰ ਰਹੀ ਹੈ ਅਸਲ ਤੇ ਮਾਡਲ ਕੀ ਹੈ ਜੀ ਉਹਦੇ ਬਾਰੇ ਲੋਕਾਂ ਨੂੰ ਪਤਾ ਹੋਵੇ ਤਾਂ ਕਿ ਲੋਕ ਆਪਣੇ ਵੋਟ ਦਾ ਅਧਿਕਾਰ ਨਿਰਪੱਖ ਹੋ ਕੇ ਵਧੀਆ ਤਰੀਕੇ ਨਾਲ ਯੂਜ਼ ਕਰ ਸਕਣ ਉਹਨਾਂ ਨੂੰ ਪਤਾ ਹੋਵੇ ਜਦੋਂ ਪਛਤਾਵਾ ਨਾ ਹੋਵੇ ਕਿ ਸਾਨੂੰ ਦਿਖਾਇਆ ਕੁਝ ਹੋਰ ਗਿਆ ਸੀਗਾ ਤਾਂ ਨਿਕਲੇ ਬਾਅਦ ਤੇ ਕੁਝ ਹੋਰ ਜੀ ਬਹੁਤ ਬਹੁਤ ਧੰਨਵਾਦ ਸਤਵੀਰ ਜੀ ਤੁਹਾਡਾ ਤਮਾਮ ਜਾਣਕਾਰੀ ਦੇ ਲਈ ਥੈਂਕ ਯੂ ਜੀ ਸੋ ਇਹ ਤੁਸੀਂ ਦੇਖਿਆ ਕਿ ਸਤਵੀਰ ਸਿੰਘ ਜੀ ਜੋ ਆਮ ਆਦਮੀ ਪਾਰਟੀ ਨੂੰ ਜੋ ਆਮ ਆਦਮੀ ਪਾਰਟੀ ਦੇ ਵਿੱਚੋਂ ਅਸਤੀਫਾ ਦੇਣ ਜਾ ਰਹੇ ਨੇ ਤੇ ਉਹਨਾਂ ਵੱਲੋਂ ਇੱਕ ਬਹੁਤ ਹੀ ਵੱਡਾ ਚੈਲੰਜ ਜੋ ਹੈ ਉਹ ਆਮ ਆਦਮੀ ਪਾਰਟੀ ਨੂੰ ਕੀਤਾ ਗਿਆ ਕਿ ਜੋ ਦਿੱਲੀ ਮਾਡਲ ਹੈ ਉਸ ਨੂੰ ਬਹੁਤ ਜਲਦ ਹੀ ਪੰਜਾਬ ਦੇ ਵਿੱਚ ਜੋ ਹੈ ਉਹ ਬੇਨਕਾਬ ਕੀਤਾ ਜਾਵੇਗਾ ਤੇ ਅਸਲ ਦੇ ਵਿੱਚ ਦਿੱਲੀ ਮਾਡਲ ਹੈ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਦੇਖਿਆ ਜਾ ਰਿਹਾ ਕਿ ਜਦੋਂ ਵੀ ਆਮ ਆਦਮੀ ਪਾਰਟੀ ਦੀ ਗੱਲ ਆਉਂਦੀ ਹੈ ਤਾਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਦਿੱਲੀ ਮਾਡਲ ਦਾ ਅਕਸਰ ਜ਼ਿਕਰ ਕੀਤਾ ਜਾਂਦਾ ਹੈ ਜਿਸ ਦੇ ਵਿੱਚ ਸਿਹਤ ਸਕੂਲ ਦਾ ਸਕੂਲ ਨੂੰ ਲੈ ਕੇ ਕਾਫੀ ਸਹੂਲਤਾਂ ਜੋ ਹੈ ਉਹ ਦੇਣ ਦੀ ਗੱਲਬਾਤ ਕੀਤੀ ਜਾਂਦੀ ਹੈ ਉਸ ਨੂੰ ਲੈ ਕੇ ਹੁਣ ਸਤਵੀਰ ਸਿੰਘ ਵੱਲੋਂ ਕਿਹਾ ਗਿਆ ਹੈ ਕਿ ਉਸ ਨੂੰ ਵੀ ਜੋ ਬਹੁਤ ਜਲਦੀ ਹੀ ਉਸ ਦੇ ਬਾਰੇ ਗੱਲਬਾਤ ਖੁੱਲ੍ਹ ਕੇ ਪੰਜਾਬ ਦੇ ਵਿੱਚ ਰੱਖੀ ਜਾਵੇਗੀ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਦਿੱਲੀ ਮਾਡਲ ਦੇ ਬਾਰੇ ਖੁੱਲ੍ਹ ਕੇ ਜੋ ਹੈ ਉਹ ਅਵਗਤ ਕਰਵਾਇਆ ਜਾ ਸਕੇ ਬਣੇ ਰਹੋ ਨਿਰਪੱਖ ਪੋਸਟ ਦੇ ਨਾਲ ਖਬਰ ਦੀ ਨਿਰਪੱਖ ਆਵਾਜ਼ ਪੰਜਾਬ ਅਤੇ ਪੰਜਾਬੀਅਤ ਨਾਲ ਜੁੜਿਆ ਹਰ ਮੁੱਦਾ ਹਰ ਖਬਰ ਨਿਰਪੱਖ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਵਿੱਚ ਤੁਸੀਂ ਵੀ ਦੇਵੋ ਸਾਡਾ ਸਾਥ ਤਾਂ ਹੁਣੇ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ ਯੂਟਿਊਬ ਤੇ ਅਤੇ ਫੋਲੋ ਕਰੋ ਇੰਸਟਾ ਅਤੇ ਟਵਿੱਟਰ ਤੇ ਨਿਰਪੱਖ ਪੋਸਟ ਖਬਰ ਦੀ ਨਿਰਪੱਖ ਆਵਾਜ਼ ਵਿਜ਼ਿਟ ਕਰੋ www.nirpakhpost.com